ਸਰ ਕੀ ਕਹਿਣਾ ਘਟਨਾਕ੍ਰਮ ਦੇ ਬਾਰੇ ਜਿਹੜਾ ਚੌਥਾ ਦਿਨ ਹੋ ਚੁੱਕਿਆ? ਨਹੀਂ ਕੁਛ ਨਹੀਂ, ਆਈ ਥਿੰਕ ਆਪਾਂ ਹੁਣ ਫਾਈਨਲ ਸਟੇਜ 'ਤੇ ਪਹੁੰਚ ਚੁੱਕੇ ਹਾਂ। ਜਿਹੜਾ ਪਹਿਲਾਂ ਲੋਹੇ ਦਾ ਪਾਈਪ ਸੀਗਾ ਰੋਟੇਟ ਹੋ ਗਿਆ ਸੀਗਾ, ਆਈ ਥਿੰਕ ਉਹ ਟਾਰਗੇਟ ਹੋ ਚੁੱਕਿਆ ਅਤੇ ਇਟਸ ਅ ਮੈਟਰ ਆਫ ਟਾਈਮ। ਬਟ ਸਰ ਇੱਥੇ ਹਰ ਇੱਕ ਕੰਮ ਮੈਨੂਅਲੀ ਕੀਤਾ ਗਿਆ, ਹੱਥਾਂ ਦੇ ਨਾਲ ਕੀਤਾ ਗਿਆ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਢਿੱਲ ਰਹੀ ਹੈ? ਕਹਿਣਾ ਬਹੁਤ ਆਸਾਨ ਹੁੰਦਾ, ਬਟ 120 ਫੁੱਟ 'ਤੇ ਥੱਲੇ ਜਿਸ ਤਰੀਕੇ ਦਾ ਸੋਇਲ ਸੀਗਾ, ਥੱਲੇ ਜਿਸ ਤਰੀਕੇ ਦੀ ਮਿੱਟੀ ਸੀ, ਇਹ ਕੰਮ ਮੈਨੂਅਲ ਹੀ ਹੋ ਸਕਦਾ ਸੀ, ਇਸ ਕਰਕੇ ਇਸ ਨੂੰ ਮੈਨੂਅਲੀ ਕੀਤਾ ਗਿਆ। ਕਿਉਂਕਿ ਸਭ ਤੋਂ ਪਹਿਲੇ ਦਿਨ ਤੋਂ ਇੱਕੋ ਹੀ ਟਾਰਗੇਟ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਬੱਚੇ ਦੀ ਜਾਨ ਨੂੰ ਬਚਾ ਸਕੀਏ। ਕੀ ਤੁਸੀਂ ਸੰਤੁਸ਼ਟ ਹੋ ਇਸ ਤਰ੍ਹਾਂ ਦੇ ਜਿਹੜਾ ਮੈਨੂਅਲੀ ਕੰਮ ਕੀਤਾ? ਨਹੀਂ ਬਿਲਕੁਲ, ਜਦ ਕੋਈ ਹੋਰ ਆਪਸ਼ਨ ਹੀ ਨਹੀਂ ਹੈ। ਸੰਤੁਸ਼ਟੀ ਦੀ ਗੱਲ ਤਾਂ ਤਦੋਂ ਆਉਂਦੀ ਹੈ ਜੇ ਅਸੀਂ ਆਪਣੇ ਵੱਲੋਂ ਕਿਸੇ ਚੀਜ਼ ਨੂੰ ਅਵੇਲੇਬਿਲਿਟੀ ਹੋ, ਮਤਲਬ ਕੋਈ ਚੀਜ਼ ਦੇ ਕੰਮ ਹੋ ਸਕਦਾ ਸੀ ਤਾਂ ਅਸੀਂ ਉਹਨੂੰ ਅਵੇਲੇਬਲ ਨਾ ਕਰਾ ਸਕੇ ਹੋਈਏ। ਇਹ ਪ੍ਰੋਜੈਕਟ, ਇਸ ਪੂਰੇ ਜਿਹੜਾ ਇਹ ਐਪੀਸੋਡ ਚੱਲਿਆ ਹੈ, ਇਸ ਦੇ ਵਿੱਚ ਮੈਨੂਅਲ ਕੰਮ ਕਰਨ ਦੇ ਨਾਲ ਹੀ ਅਸੀਂ ਬੱਚੇ ਨੂੰ ਰਿਟਰੀਵ ਕਰ ਸਕਦੇ। ਦੇਰ ਇਜ਼ ਨੋ ਮਸ਼ੀਨਰੀ ਅਵੇਲੇਬਲ ਜਿਹਦੇ ਨਾਲ ਇਹਨੂੰ ਮਸ਼ੀਨ ਨਾਲ ਕੀਤਾ ਜਾ ਸਕਦਾ। ਸਿੰਗਲਾ ਸਾਹਿਬ, ਇਸ ਸਮੇਂ ਜਿਹੜਾ ਬੱਚਾ ਹੈ ਉਹ ਰੈਸਕਿਊ ਟੀਮ ਦੇ ਹੱਥ ਵਿੱਚ ਆ ਚੁੱਕਿਆ ਜਾਂ ਹਜੇ ਵੀ ਉਹ ਆਪਣੇ ਬੋਰ ਦੇ ਵਿੱਚ ਹੀ ਹੈ? ਨਹੀਂ ਦੇਖੋ, ਜਿੱਥੇ ਤੱਕ ਉਹ ਆਪਣੇ ਬੋਰ ਦੇ ਵਿੱਚ ਹੈ, ਪਰ ਲੇਕਿਨ ਉਹਨੂੰ ਕਟਿੰਗ ਹੋ ਚੁੱਕੀ ਹੈ ਅਤੇ ਆਈ ਥਿੰਕ ਇਟਸ ਅ ਮੈਟਰ ਆਫ ਟਾਈਮ। ਕਿਸ ਤਰ੍ਹਾਂ ਦੀ ਲੱਗਦਾ ਜੀ ਸਿਚੁਏਸ਼ਨ? ਕੁਝ ਧੜਕਣ, ਕੁਝ ਇਦਾਂ? ਨਹੀਂ, ਇਸ ਤਰ੍ਹਾਂ ਨਹੀਂ। ਦੇਖੋ, ਆਈ ਵਿਲ ਨੋਟ ਬੀ ਏਬਲ ਟੂ ਕਮੈਂਟ ਔਨ ਦੈਟ। ਇੱਕ ਵਾਰ ਜਦ ਬੱਚਾ ਬਾਹਰ ਆਊਗਾ, ਉਹ ਡਾਕਟਰਸ ਹੀ ਕਮੈਂਟ ਕਰ ਸਕਦੇ ਹਾਂ, ਮੈਂ ਨਹੀਂ ਕਰ ਸਕਦਾ ਉਸਦੇ ਉੱਪਰ ਕਮੈਂਟ। ਸਿਰਫ ਇੰਨੀ ਗੱਲ ਹੈ, ਟਾਰਗੇਟ ਸਿਰਫ ਇਹ ਸੀਗਾ ਕਿ ਆਪਾਂ ਸਾਰੇ ਇਹ 120 ਫੁੱਟ ਦੀ ਡੈਪਥ ਤੋਂ ਸਾਰਿਆਂ ਨੇ ਮਿਲ ਕੇ ਇਸ ਬੱਚੇ ਨੂੰ ਆਪਾਂ ਕੱਢਣ ਦਾ ਜੋ ਪ੍ਰਯਾਸ ਪਿਛਲੇ 3-4 ਦਿਨਾਂ ਤੋਂ ਚੱਲ ਰਿਹਾ ਸੀ, ਉਸਨੂੰ ਲਗਾਤਾਰ ਡੇ ਐਨਟ ਕਰਕੇ ਸਭ ਨੇ ਮਿਲ ਕੇ ਕੀਤਾ, ਇਹ ਸਭ ਤੋਂ ਵੱਡੀ। ਔਰ ਹੁਣ ਸਭ ਸਾਰਿਆਂ ਨੂੰ ਮਿਲ ਕੇ ਮੈਂ ਇਹੀ ਕਹਿਣਾ ਚਾਹੁੰਦਾ, ਲੈਟਸ ਆਲ ਪ੍ਰੇ ਕਿ ਆਪਾਂ ਬੱਚੇ ਨੂੰ ਰਿਟਰੀਵ ਕਰ ਸਕੀਏ ਔਰ ਅਲਾਈਵ ਕਰ ਸਕੀਏ। ਆਈ ਥਿੰਕ ਦੈਟ ਸਿਵਲ ਸਰਜਨ ਵਿਲ ਟੇਕ ਅ ਕਾਲ, ਸਿਵਲ ਸਰਜਨ ਸਭ ਉਸ ਦੇ ਉੱਪਰ ਫੈਸਲਾ ਕਰਨਗੇ। ਜਿਹੜੀ ਮੈਡੀਕਲ ਡਾਕਟਰਸ ਦੀ ਟੀਮ DMC ਤੋਂ ਹੈ ਜਾਂ ਸਿਵਲ ਸਰਜਨ ਸਾਹਿਬ ਦੀ ਪੂਰੀ ਟੀਮ ਉਰੇ ਸਟੇਸ਼ਨ ਹੈ, ਉਹ ਫੈਸਲਾ ਕਰਨਗੇ ਬੱਚੇ ਦੇ ਆਉਣ ਤੋਂ ਬਾਅਦ। ਕਿਉਂਕਿ ਵੀ ਹੈ ਆਲਰੇਡੀ ਹੈਵ ਐਂਬੂਲੈਂਸ ਜਿਹੜੀ ਕਿ ਫੁੱਲੀ ਇਕਵਿਪਡ ਹੈ, ਉਹ ਐਂਬੂਲੈਂਸ ਆਲਰੇਡੀ ਤਿਆਰ ਖੜੀ ਹੈ ਅਤੇ ਬੱਚੇ ਦੇ ਰਿਟਰੀਵ ਕਰਨ ਤੋਂ ਬਾਅਦ ਇਹ ਡਾਕਟਰਸ ਦੀ ਟੀਮ। ਸਿੰਗਲਾ ਸਾਹਿਬ, ਇਸ ਤਰ੍ਹਾਂ ਦੀ ਘਟਨਾ ਪਹਿਲੀ ਵਾਰ ਨਹੀਂ ਘਟੀ ਹੈ, ਪਹਿਲਾਂ ਵੀ ਕਈ ਵਾਰ ਘਟ ਚੁੱਕੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਕੋਈ ਸਖਤ ਕਦਮ ਨਹੀਂ ਚੁੱਕਣਾ ਚਾਹੀਦਾ ਸੀ ਇਸ 'ਤੇ? ਜਿੱਥੇ ਤੱਕ ਸਰਕਾਰਾਂ ਦੀ ਗੱਲ ਹੈ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਬੋਰ ਹੈ 1984  'ਚ ਲੱਗਿਆ ਸੀ ਅਤੇ ਜਿਹਨਾਂ ਦੇ ਪਰਿਵਾਰ ਦਾ ਬੱਚਾ ਫਸਿਆ ਉਹਨਾਂ ਦੇ ਘਰ 'ਚ ਬੋਰ ਲੱਗਿਆ ਹੋਇਆ ਸੀ ਔਰ 1991 'ਚ ਬੰਦ ਹੋ ਗਿਆ ਸੀ। ਸੋ 1991 ਦਾ ਬੰਦ ਹੋਇਆ ਬੋਰ 2019 ਤੱਕ ਇਸੇ ਤਰੀਕੇ ਨਾਲ ਉਸ ਪਰਿਵਾਰ ਦੇ ਆਪਣੇ ਘਰ ਦੇ ਮੂਹਰੇ ਸੀ। ਤੋ ਜਿੱਥੇ ਤੱਕ ਸਰਕਾਰ ਦੀ ਗੱਲ ਹੈ, ਅੱਜ ਇਸ ਗੱਲ ਦੇ ਉੱਪਰ ਕੋਈ ਗੱਲ ਕਹਿਣਾ ਸਹੀ ਨਹੀਂ, ਪਰ ਲੇਕਿਨ ਜਿੱਥੇ ਤੱਕ ਸਰਕਾਰ ਦੀ ਗੱਲ ਹੈ, ਜੋ ਕੰਮ ਇਸ ਬੱਚੇ ਨੂੰ ਰੈਸਕਿਊ ਕਰਨ ਵਾਸਤੇ ਜ਼ਿੰਮੇਵਾਰੀ ਨਾਲ ਹੋ ਸਕਦਾ ਸੀ, ਪਹਿਲੇ ਦਿਨ ਤੋਂ ਔਰ ਪਹਿਲੇ ਘੰਟੇ ਤੋਂ ਔਰ ਪਹਿਲੇ ਮਿੰਟ ਤੋਂ ਉਸ ਗੱਲ ਦੇ ਉੱਪਰ ਪੈਰਵਾਈ ਕੀਤੀ ਗਈ ਹੈ। ਥੈਂਕ ਯੂ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸੀ ਕੈਬਨਿਟ ਮਿਨਿਸਟਰ ਵਿਜੈ ਇੰਦਰ ਸਿੰਘ ਲਾ, ਜਿਨ੍ਹਾਂ ਨੇ ਕਿਹਾ ਕਿ ਇਹ ਕੰਮ ਜਿਹੜਾ ਹੈ ਮੈਨੂਅਲੀ ਹੋ ਸਕਦਾ ਸੀ ਅਤੇ ਉਹ ਬਖੂਬੀ ਹੋ ਰਿਹਾ ਹੈ ਅਤੇ ਹੁਣ ਜਲਦ ਜਿਹੜਾ ਫਤਿਹਵੀਰ ਨੂੰ ਟਨ ਜੋ ਬੋਰਵੈਲ ਹੈ ਉਸ ਦੇ ਵਿੱਚੋਂ ਵੀ ਕੱਢ ਲਿਆ ਜਾਵੇਗਾ। ਕੈਮਰਾਮੈਨ ਹੈਪੀ ਦੇ ਨਾਲ ਜੁਗਨੂ ਸ਼ਰਮਾ, ਦੈਨਿਕ ਸਵੇਰਾ TV, ਪਿੰਡ ਭਗਵਾਨਪੁਰਾ, ਸੁਨਾਮ।